ਫਾਟਕ ਵਾਲਿਆਂ ਆਸੇ ਵੀ ਕੋਈ ਦਵਾ ਮੰਗੋ ਕਿ ਉਹਨਾਂ ਨੂੰ ਕੋਈ ਵਰਤੀ ਤਾਂ ਤਨਹਾਵਾ ਤਰਹਾ ਟਾਈਮ ਤੇ ਦਿੰਦੇ ਕਿ ਨਹੀਂ ਤਨਹਾਵਾ ਮਿਲ ਜਾਂਦੀਆਂ ਨੇ ਤੇਰਾ ਮਸਲਾ ਮਸਾਇਲ ਦਾ ਹਕੂਮਤ ਦਾ ਵਿਚਾਰੀ ਦਾ ਉਹ ਵੀ ਰੋਂਦੇ ਨੇ ਅੱਗੋ ਸਾਨੂੰ ਇਹੀ ਕਹਿੰਦੇ ਨੇ ਕਿ ਯਾਰ ਸਾਡਾ ਵੀ ਮਸਲੇ ਮਸਾਇਲ ਨੇ ਪਰ ਇਹ ਵੇਖ ਕੇ ਦੇ ਦਿੰਦੇ ਨੇ ਅੱਛਾ ਇਹਨਾਂ ਨੇ ਇਨਸ਼ਾਅੱਲਾ ਵੀ ਅੱਲਾ ਇਹਨਾਂ ਦੇ ਜਿਨਾਂ ਦੀ ਵੀ ਅੱਛੀ ਗੱਲ ਪਾਏ ਤੇ ਸ਼ਾਇਦ ਕੰਮ ਯਾਰ ਸਾਰੇ ਹੋ ਜਾਣ ਸਾਡੇ ਸਾਡੇ ਬੱਚੇ ਵੀ ਸੁਖੀ ਹੋ ਜਾਣ ਜਿਹੜੇ ਇਸ ਟਾਈਮ ਤੇ ਸਾਡੇ ਬੱਚੇ ਖੁਆਰ ਹੀ ਨੇ ਅੱਲਾ ਹੀ ਰਹਿਮ यार बॉस है फाटक क्यों बांधेगा अच्छा अच्छा मतलब के बड़ी देर तक बांधे फाटक बड़ी देर तक नहीं बांधी महीना हो गया एक महीना हो गया एक महीना बड़ा काफी होंगे मजीद है अच्छा फाटक भी दुआ मंगो कि तनहावा तनहावा टाइम तक देंगे तनहावा मिल जाए तेरा मसला मसायल का हुकूमत का बेचारी का भी रोंद ने अगो सी कहते हैं कि यार साडा भी मसले मसायल ने ਪਰ ਇਹ ਵੇਖ ਕੇ ਦੇ ਦਿੰਦੇ ਨੇ ਅੱਛਾ ਇਹਨਾਂ ਨੇ ਇਨਸ਼ਾਅੱਲਾ ਵੀ ਅੱਲਾ ਇਹਨਾਂ ਦੇ ਜਿਨਾਂ ਦੀ ਵੀ ਅੱਛੀ ਗੱਲ ਪਾਏ ਤੇ ਸ਼ਾਇਦ ਕੰਮ ਯਾਰ ਸਾਰੇ ਹੋ ਜਾਣ ਸਾਡੇ ਸਾਡੇ ਬੱਚੇ ਵੀ ਸੁਖੀ ਹੋ ਜਾਣ ਜਿਹੜੇ ਇਸ ਟਾਈਮ ਤੇ ਸਾਡੇ ਬੱਚੇ ਖੁਆਰ ਹੀ ਨੇ ਅੱਲਾ ਹੀ ਰਹਿਮ ਪਾ ਸਕਦਾ ਇਹਨਾਂ ਦੇ ਪਤਾ ਹੀ ਹੈ ਸਰ ਕਿ ਇਸ ਟਾਈਮ ਤੇ ਬੰਦਾ ਆਟਾ ਲੈਣ ਦੀ ਮਜਬੂਰ ਹੈ ਹਾਂਜੀ ਇਹ ਤੁਹਾਡਾ ਹਾਲ ਹੈ ਰੇਲਵੇ ਮੁਲਾਜ਼ਮੀਨ ਦਾ ਸਰ ਮੁਲਾਜ਼ਮ रेलवे मुलाजमान कुट के चले जाते कुट के चले जाते ने की कई दफा ऐसा सीन हो गया है अच्छा कई दफा ऐसा वाकिया हो गया असि कुछ नहीं कर सके सामने को चले गए मावा भेन दिया गाला भी कर दें दुनिया चाहिए ना तुम यूनिफॉर्म दे जिसे कोई सर पता लगे रेलवे के बंदे के देखा जाए तो लाहौरों लैके कराची तक कराची तो लैके लोधरा तक लोधरा तो लैके पेशावर जिन्हें भी ट्रैक एरिया जिन्हें भी मसलन फाटक ने जिन्हें भी आते हैं किन्ने भी यूनिफॉर्म लग जाएंगे किसी भी एक अमीर बंदे नूं फरीक पा के यूनिफॉर्म तैयार हो सकता यूनिफॉर्म का सारा फायदा सानू होएगा असं इसलिए इंटरव्यू दे रहे हैं सानू कोई भी शिकायत नहीं हुई साडे महकमे कोलों हर चीज़ सही हो जाती है सिर्फ सानू यह कि सानू यूनिफॉर्म अलाउ दिता जाए यूनिफॉर्म का सानू यह फायदा होगा कि थोड़ा जहा आवाम साढ़े नाल भी कंप्रोमाइज करेगी और देखेगी कि यार बंदा यूनिफॉर्म से चलो कोई गल नहीं डर गुजर असं सिविल च होंगे किसी टाइम पर असं एमरजेंसी भज के भी जा रहे होंगे गेट बंद करने से आवाम जी है ना वो इस चीज़ को नहीं देखती और गुजरों के चक्कर के अगले तो दम भी तोड़ते इतने हादसा भी तो होया रचके वाले का कि सर वो हादसा होया पर हादसा एक अल्लाह की तरफों एक मौजा ही समझ लो बंद दिमाग ना काम करे तो लेकिन लोगों को तैयार करनी चाहिए सर लोग
ਅਸਲ ਚ ਲੋਕ ਹੀ ਤੇ ਗਲਤ ਨੇ ਜਿੰਨਾ ਚਿਰ ਇਹਨਾਂ ਸਰ ਅਸੀਂ ਫਸ ਗਏ ਹੋਏ ਹਾਂ ਬੜਾ ਪੈੜਾ। ਅੱਛਾ ਲੋਕ ਅਗਰ ਏਕਾ ਕਰ ਲੈਣ ਜੇ ਕੇਲੇ ਦੋ ਦਿਨ ਅਸੀਂ ਨਾ ਖਾਏ ਵਾ ਤੇ ਕੇਲਾ 600 ਦਿਨਾਂ ਨਾ ਮਿਲੇ ਸਾਨੂੰ। ਬਿਲਕੁਲ ਉਹ ਤੇ ਉਹਨਾਂ ਲੁੰਗਰ ਦੇ ਵੀ ਪੈਸੇ ਲੈ ਰਹੇ ਨੇ ਕਿਹੜਾ ਡੰਡਾ ਨਾਲ ਲੱਗਾ ਉਹਦੇ ਵੀ 200 ਦਾ ਵੀ ਪਾਓ ਵਿੱਚ। ਅੱਛਾ ਕਿਉਂਕਿ ਉਹ ਮੁੰਡੀ ਉਹ ਚੁੱਕ ਕੇ ਲਿਆਉਂਦੇ ਹੁਣ ਤੇ ਕੇਲੇ ਕਿਲੋ ਦੇ ਹਿਸਾਬ ਨੇ ਵਿਕਣਾ ਸ਼ੁਰੂ। ਇੱਥੇ ਸਰ ਦੇਖੋ ਪਤਾ ਨਹੀਂ ਸਾਵਾਂ ਵੀ ਕਿਲੋ ਦੇ ਹਿਸਾਬ ਨਾਲ ਮਿਲਿਆ ਕਰਨਗੀਆਂ ਜਾ ਕੇ 2 ਕਿਲੋ ਆਪਾਂ ਭਰਾ ਕੇ ਆਇਆ ਕਰਨੀ ਹੈ ਅਤੇ ਸ਼ਾਮ ਨੂੰ ਫਿਰ ਵਕਤ ਪਿਆ ਹੋਣਾ ਕਿ ਯਾਰ ਉਹ ਮੇਰੀਆਂ 10 ਸਾਵਾਂ ਰਹਿ ਗਈਆਂ ਨੇ ਅਤੇ 200-300 ਕਰਾਂ ਤਾਂ ਹੋਰ ਭਰਾ ਲਿਆ। ਬਾਹਰ ਅੱਲਾਹ ਤਾਲਾ ਸਾਡੇ ਮੁਲਕ 'ਤੇ ਰਹਿਮ ਕਰੇ। ਆਮੀਨ। ਸਾਨੂੰ 1 ਮਿੰਟ ਸਰ 1 ਮਿੰਟ ਅਜੇ ਕੱਟਣਾ ਨਾ। ਅੱਛਾ ਸਾਨੂੰ ਆਪਣੇ ਵਜ਼ੀਰ ਆਜ਼ਮ ਸਾਹਿਬ 'ਤੇ ਬੜਾ ਇਤਮਾਦ ਸੀ ਸ਼ਾਸ਼ਵੀ ਸਾਹਿਬ 'ਤੇ ਪਰ ਸਮਝ ਨਹੀਂ ਆ ਰਹੀ ਕਿ ਕਿਉਂ ਇੰਨੇ ਕ੍ਰਾਈਸਿਸ ਜ਼ਿਆਦਾ ਹੋ ਗਏ ਨੇ। ਉਹਨਾਂ ਨੂੰ ਚਾਹੀਦਾ ਇਲੈਕਸ਼ਨ ਸੇਫਲੀ ਜਲਦ ਅਜ਼ ਜਲਦ ਕੋਈ ਮਹਿੰਗਾਈ ਦਾ ਹੱਲ ਕੱਢ ਲੈਂਦਾ। ਇਹ ਖਾਬਾ ਜੀ ਹੋਏਗਾ, ਇਹ ਨਹੀਂ ਹੋ ਸਕਦਾ। ਅਗਰ ਮਹਿੰਗਾਈ ਦਾ ਹੱਲ ਉਹ ਕੱਢ ਲੈਂਦੇ ਨੇ ਤਾਂ ਸਾਰੀ ਜ਼ਿੰਦਗੀ ਆਸੇ ਉਹ ਯਕੀਨ ਤੋਂ ਇਸ ਮੁਲਕ ਦੇ ਵਜ਼ੀਰ ਆਜ਼ਮ ਰਹਿਣਗੇ ਔਰ ਵਜ਼ੀਰ ਆਜ਼ਮ ਉਹ ਹੈ ਵੀ ਬੜੇ ਸਟਰੋਂਗ ਮੈਨ ਨੇ ਪਰ ਪਤਾ ਨਹੀਂ ਕੀ ਉਹਨਾਂ ਨੂੰ ਮਜਬੂਰੀ ਹੋਈ ਹੈ ਸਮਝ ਤੋਂ ਬਾਹਰ ਹੈ ਜਾਂ ਉਹਨਾਂ ਨੂੰ ਕੋਈ ਹੱਥ ਉਹਨਾਂ ਦੇ ਬੰਨੇ ਨੇ ਕਿ ਸਮਝ ਨਹੀਂ ਆ ਰਹੀ। ਅੱਲਾਹ ਪਾਕ ਉਹਨਾਂ ਨੂੰ ਹਿੰਮਤ ਦੇਵੇ ਪਰ ਉਹ ਹੈ ਜ਼ਰੂਰਤ ਵਾਲੇ ਬੰਦੇ ਨੇ ਕਿ ਜ਼ਰੂਰਤ ਮਹਾਨ ਵਾਲੇ ਬੰਦੇ ਜ਼ਰੂਰ ਨੇ ਉਹ ਪਰ ਇਸ ਟਾਈਮ 'ਤੇ ਉਹਨਾਂ ਨੇ ਆਵਾਮ ਦੀ ਖਾਤਰ ਵੱਡਾ ਸਟੈਪ ਚੁੱਕਣਾ ਪਏਗਾ ਮਹਿੰਗਾਈ ਦਾ ਹੱਲ ਕਰਨਾ। ਇਸ ਟਾਈਮ 'ਤੇ ਸਭ ਤੋਂ ਵੱਡਾ ਮਸਲਾ ਮਹਿੰਗਾਈ ਹੈ। ਮਹਿੰਗਾਈ ਅਗਰ ਤੁਸੀਂ ਕਾਬੂ ਕਰ ਲਈ ਵਜ਼ੀਰ ਆਜ਼ਮ ਸਾਹਿਬ ਤਾਂ ਸਮਝ ਲਓ ਹਰ ਪਾਕਿਸਤਾਨੀ ਮੁਸਲਮਾਨ ਦੀ ਦੁਆ ਤੁਹਾਨੂੰ ਕਿਉਂਕਿ ਇਸ ਟਾਈਮ 'ਤੇ ਲੋਕ ਆਟਾ ਖਾ ਕੇ ਮਿਹਰਬਾਨੀ ਕਰੋ।